ਸਤਿ ਸ੍ਰੀ ਅਕਾਲ ਦੋਸਤੋ, ਸਾਡਾ ਹੱਕ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ PSSB ਦਾ 29 ਤਰੀਕ ਯਾਨੀ ਕਿ ਅੱਜ ਮਾਰਨਿੰਗ ਸ਼ਿਫਟ ਵਿੱਚ ਟਾਈਪਿੰਗ ਟੈਸਟ ਦਾ ਐਗਜ਼ਾਮ ਸੀ, ਜਿਹਦੇ ਵਿੱਚ ਕਿ ਮੇਰੀ ਸਿਸਟਰ ਇੱਕ ਬਣੇ ਹੋਏ ਆ, ਉਹਨਾਂ ਦਾ ਐਗਜ਼ਾਮ ਸੀ। ਉਹਨਾਂ ਨੇ ਮੈਨੂੰ ਛੋਟਾ ਜਿਹਾ ਰਿਵਿਊ ਦਿੱਤਾ। ਮੈਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਾਂਗਾ। ਜਿਵੇਂ ਕਿ ਵੱਡੇ ਚੈਨਲ 30 35 ਮਿੰਟਾਂ ਵਿੱਚ ਇੱਕ ਛੋਟਾ ਜਿਹਾ ਰਿਵਿਊ ਦੇਣ 'ਤੇ ਜਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਦੇਣ 'ਤੇ, ਜੋ ਕਿ ਇੱਕ ਅੱਧੇ ਮਿੰਟ ਵਿੱਚ ਹੀ ਦਿੱਤੀ ਜਾਂਦੀ ਹੈ, ਲਗਾ ਦਿੰਦੇ ਹਨ। ਅਤੇ ਹੋਪ ਹੈ ਤੁਸੀਂ ਇਸ ਨੂੰ ਲਾਈਕ ਕਰੋਗੇ, ਕਿਉਂਕਿ ਇੱਕ ਅੱਧੇ ਮਿੰਟ ਵਿੱਚ ਹੀ ਤੁਹਾਨੂੰ ਪੂਰੀ ਨੌਲੇਜ ਦੇ ਦਾਂਗਾ, ਅਤੇ ਸਬਸਕ੍ਰਾਈਬ ਕਰੋਗੇ ਚੈਨਲ। PSSB ਮਾਰਨਿੰਗ ਸ਼ਿਫਟ ਵਿੱਚ ਪੰਜਾਬੀ ਜਿਹੜਾ ਪੈਰਾ ਸੀਗਾ ਉਹ ਈਜ਼ੀ ਟੂ ਮੋਡਰੇਟ ਸੀ। ਵਿੱਚੋਂ 4 5 ਜਾਂ 6 ਸਿੰਬਲ ਆ ਰਹੇ ਸਨ, 3 ਤੋਂ ਲੈ ਕੇ 6 ਦੇ ਵਿੱਚ ਸਿੰਬਲ ਆ ਰਹੇ ਸਨ, ਅਤੇ ਪੈਰਾ ਬਿਲਕੁਲ ਈਜ਼ੀ ਟੂ ਮੋਡਰੇਟ ਸੀਗਾ। ਅਤੇ ਜਿਸ ਬੱਚੇ ਨੇ ਤਿਆਰੀ ਕੀਤੀ ਹੋਈ ਹੈ 30 31 32 ਜਿਹੜਾ ਕੌਨਸਨਟ੍ਰੇਸ਼ਨ ਨਾਲ 30 31 32 ਦੀ ਸਪੀਡ ਕੱਢ ਰਿਹਾ ਸੀ, ਉਸ ਦਾ ਵੀ ਐਗਜ਼ਾਮ ਆਰਾਮ ਨਾਲ ਕਲੀਅਰ ਹੋ ਜਾਵੇਗਾ। ਬਸ ਪੈਨਿਕ ਨਹੀਂ ਹੋਣਾ ਉੱਥੇ ਜਾ ਕੇ। ਉਸ ਤੋਂ ਬਾਅਦ ਇੰਗਲਿਸ਼ ਦੀ ਗੱਲ ਕਰਦੇ ਹਾਂ ਤਾਂ ਇੰਗਲਿਸ਼ ਦਾ ਪੈਰਾ ਥੋੜ੍ਹਾ ਮੋਡਰੇਟ ਲੈਵਲ ਦਾ ਕਹਿ ਸਕਦੇ ਹਾਂ। ਇਹਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਵਰਡਿੰਗ ਸੀ ਉਹ ਥੋੜ੍ਹੇ ਜਿਹੇ ਵੱਡੇ ਵੱਡੇ ਵਰਡਸ ਆ ਰਹੇ ਸਨ। ਬਾਕੀ ਜਿਹੜੀ ਇੰਗਲਿਸ਼ ਹੈ ਇਸ 'ਚ ਵੀ ਥੋੜ੍ਹੇ ਬਹੁਤ 1 2 ਜਾਂ 3 4 ਸਿੰਬਲਸ ਆ ਰਹੇ ਸਨ। ਡਿਫਰੈਂਟ ਸਟੂਡੈਂਟਸ ਤੋਂ ਸਿਸਟਰ ਦੀ ਗੱਲ ਹੋਈ ਹੈ ਬਾਕੀ, ਅਤੇ ਉਹਨਾਂ ਦਾ 2 3 4 ਸਿੰਬਲ ਇੰਨੇ ਕੀ ਆ ਰਹੇ ਹਨ। ਮੋਸਟਲੀ ਜਿਹੜੇ ਬਸ ਆਪਣੇ ਕੋਮਾ ਬਿੰਦੀ ਇਹ ਤਾਂ ਜ਼ਿਆਦਾ ਆ ਰਹੇ ਹਨ। ਬਾਕੀ ਜਿਹੜੇ ਦੂਸਰੇ ਸਿੰਬਲ ਹੁੰਦੇ ਸਪੈਸ਼ਲ ਸਿੰਬਲਸ ਉਹ ਬਹੁਤ ਘੱਟ ਆ ਰਹੇ ਹਨ। ਅਤੇ ਬਾਕੀ ਪੈਰੇ ਈਜ਼ੀ ਟੂ ਮੋਡਰੇਟ ਸੀ। ਇੱਕ ਛੋਟੀ ਜਿਹੀ ਟਿਪਸ ਦੇਣਾ ਚਾਹੂੰਗਾ ਜਿਹੜੇ ਬੱਚਿਆਂ ਦਾ ਹਜੇ ਟਾਈਪਿੰਗ ਟੈਸਟ ਨਹੀਂ ਹੋਇਆ, ਤਾਂ ਕਿ ਉਹ ਉੱਥੇ ਜਾ ਕੇ ਪੈਨਿਕ ਨਾ ਹੋਣ, ਕਿਉਂਕਿ ਕਈ ਬੱਚਿਆਂ ਦਾ ਪਹਿਲੀ ਵਾਰ ਟਾਈਪਿੰਗ ਦਾ ਟੈਸਟ ਹੈ ਅਤੇ ਉਹ ਥੋੜ੍ਹਾ ਜਿਹਾ ਉੱਥੇ ਜਾ ਕੇ ਘਬਰਾ ਜਾਂਦੇ ਹਨ। ਉਹਨਾਂ ਲਈ ਛੋਟੀ ਜਿਹੀ ਟਿਪਸ ਇਹ ਹੈ ਕਿ ਉਹ ਆਪਣੇ ਬ੍ਰਦਰ ਸਿਸਟਰ ਮਦਰ ਜਾਂ ਫਾਦਰ ਕਿਸੇ ਨੂੰ ਵੀ ਆਪਣੇ ਸਿਰ ਦੇ ਉੱਤੇ ਨਾਲ ਕੁਰਸੀ 'ਤੇ ਲਿਆ ਕੇ ਖੜ੍ਹਾ ਕਰੋ, ਅਤੇ ਨਾਲ ਉਹਨਾਂ ਨੂੰ ਕਹੋ ਕਿ ਮੇਰੇ ਸਿਰ ਉੱਤੇ ਆ ਕੇ ਖੜ੍ਹ ਜਾ ਅਤੇ ਦੇਖ ਮੈਂ ਟਾਈਪਿੰਗ ਦੀ ਸਪੀਡ ਤੈਨੂੰ ਅੱਜ ਇੰਨੇ ਦੀ ਕੱਢ ਕੇ ਦਿਖਾਉਂਦਾ ਹਾਂ। ਟਾਈਪਿੰਗ ਦੀ ਸਪੀਡ ਤੁਸੀਂ ਉਹਨਾਂ ਨੂੰ ਇਹ ਦੱਸਣੀ ਹੈ ਜਿਹੜੀ ਤੁਹਾਡੀ ਮੈਕਸੀਮਮ ਟੂ ਮੈਕਸੀਮਮ ਨਿਕਲਦੀ ਹੈ। ਜੇ ਮੰਨ ਲਓ ਤੁਹਾਡੀ ਅੱਜ ਤੱਕ ਸਭ ਤੋਂ ਜ਼ਿਆਦਾ 33 ਸਪੀਡ ਨਿਕਲੀ ਹੈ, ਤਾਂ ਤੁਸੀਂ ਉਹਨਾਂ ਨੂੰ 33 ਸਪੀਡ ਦਾ ਹੀ ਕੱਢ ਕੇ ਦਿਖਾਉਣੀ ਹੈ। ਅਤੇ ਇਸ ਨਾਲ ਤੁਹਾਡੇ 'ਤੇ ਪ੍ਰੈਸ਼ਰ ਬਿਲਡ ਹੋਏਗਾ। ਨਾਲ ਹੋ ਸਕੇ ਤਾਂ ਤੁਸੀਂ ਈਅਰਫੋਨ ਲਗਾ ਕੇ ਨਾਲ ਟਾਈਪਿੰਗ ਸਾਊਂਡ ਜ਼ਰੂਰ ਲਗਾ ਲੈਣਾ ਹੈ, ਅਤੇ ਬਸ ਇਹ ਮੰਨ ਕੇ ਚੱਲਣਾ ਹੈ ਕਿ ਇਹ ਤੁਹਾਡਾ ਟਾਈਪਿੰਗ ਟੈਸਟ ਹੀ ਹੈ, ਅਤੇ ਤੁਸੀਂ ਇਸ ਵਿੱਚ ਫੇਲ ਤਾਂ ਫੇਲ, ਜੇ ਇਸ 'ਚੋਂ ਪਾਸ ਤਾਂ ਪਾਸ। ਫਿਰ ਤੁਹਾਡੇ 'ਤੇ ਉਹ ਐਗਜ਼ਾਮ ਵਾਲਾ ਪ੍ਰੈਸ਼ਰ ਬਿਲਡ ਹੋ ਜਾਵੇਗਾ। ਅਤੇ ਬਾਕੀ ਐਗਜ਼ਾਮ ਵਿੱਚ ਜਾ ਕੇ ਤੁਸੀਂ ਕੀ ਕਰਨਾ ਹੈ, ਆਸੇ ਪਾਸੇ ਨਹੀਂ ਦੇਖਣਾ, ਸਿਰਫ ਆਪਣਾ ਐਗਜ਼ਾਮ 'ਤੇ ਫੋਕਸ ਕਰਨਾ। ਫਾਲਤੂ ਕਿਸੇ ਨਾਲ ਗੱਲਾਂ ਨਹੀਂ ਕਰਨੀਆਂ, ਕਿਸੇ ਤੋਂ ਨਹੀਂ ਪੁੱਛਣਾ ਤੇਰੀ ਕਿੰਨੀ ਸਪੀਡ ਹੈ, ਤੇਰੀ ਕਿੰਨੀ ਸਪੀਡ ਹੈ। ਇਸ ਚੀਜ਼ ਨਾਲ ਬੰਦਾ ਡੀਮੋਟੀਵੇਟ ਹੁੰਦਾ ਜੇ ਕੋਈ ਜ਼ਿਆਦਾ ਸਪੀਡ ਵਾਲਾ ਟੱਕਰ ਜਾਂਦਾ ਹੈ। ਬਟ ਆਪਾਂ ਨੂੰ ਉੱਥੇ ਜ਼ਿਆਦਾ ਸਪੀਡ ਜਾਂ ਘੱਟ ਸਪੀਡ ਦਾ ਕੋਈ ਗੱਲਬਾਤ ਨਹੀਂ ਹੈ। ਸਿਰਫ ਆਪਾਂ ਨੂੰ ਆਪਣਾ ਟਾਈਪਿੰਗ ਟੈਸਟ ਪਾਸ ਹੋਣਾ ਚਾਹੀਦਾ ਹੈ। ਜੇ ਤੁਹਾਡੀ 30 ਦੀ ਸਪੀਡ ਵੀ ਉੱਥੇ ਨਿਕਲ ਰਹੀ ਹੈ, 31 ਦੀ ਵੀ ਨਹੀਂ ਕਹਿ ਸਕਦੇ ਆਪਾਂ, 30 ਦੀ ਵੀ ਪੂਰੀ ਨਿਕਲ ਰਹੀ ਹੈ, ਤਾਂ ਵੀ ਤੁਸੀਂ ਪਾਸ ਹੋ ਜਾਓਗੇ। ਥੋੜ੍ਹਾ ਬਹੁਤ ਜੇ ਕੋਈ ਸਿੰਬਲ ਵੀ ਆਉਂਦਾ ਤਾਂ ਤੁਸੀਂ ਉੱਥੇ ਇਨਐਕੂਰੇਟ ਵੀ ਹੋ ਜਾਓਗੇ, ਤਾਂ ਕੋਈ ਦਿੱਕਤ ਨਹੀਂ ਹੈ। ਬਾਕੀ ਆਪਣਾ ਪੈਰਾ ਐਕੂਰੇਟਲੀ ਤੁਸੀਂ ਟਾਈਪ ਕਰਨਾ ਹੈ। ਧੰਨਵਾਦ ਜੇ 2 3 ਮਿੰਟ ਵਿੱਚ ਹੀ ਤੁਹਾਨੂੰ ਪੂਰੀ ਰਿਵਿਊ ਦੇ ਦਿੱਤਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਥੋੜ੍ਹੇ ਸਮੇਂ ਵਿੱਚ ਰਿਵਿਊ ਦੇਣਾ ਚੰਗਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਹੋਰ ਮੈਂ ਤੁਹਾਡੇ ਤੋਂ ਕੁਛ ਵੀ ਨਹੀਂ ਮੰਗਦਾ, ਅਤੇ ਹੋ ਸਕੇ ਤਾਂ ਮੈਂ ਆਪਣੀ ਵੀਡੀਓ ਦਾ ਲੈਵਲ ਵੀ ਥੋੜ੍ਹਾ ਇਨਕਰੀਜ਼ ਕਰਾਂਗਾ। ਜੇ ਤੁਹਾਡਾ ਪਿਆਰ ਮਿਲਿਆ 1000 ਸਬਸਕ੍ਰਾਈਬਰ ਤੋਂ ਬਾਅਦ ਮੈਂ ਤੁਹਾਨੂੰ ਬਹੁਤ ਹੀ ਵਧੀਆ ਕੰਟੈਂਟ ਦੇਵਾਂਗਾ, ਜਿਹੜਾ ਕਿ ਵੱਡੇ ਚੈਨਲ ਪੇਡ ਬੈਚਿਸ ਦੇ ਵਿੱਚ ਦਿੰਦੇ ਹਨ। ਮੈਂ ਇਸ ਚੈਨਲ 'ਤੇ ਕੋਈ ਪੇਡ ਬੈਚ ਨਹੀਂ ਚਲਾਵਾਂਗਾ। ਧੰਨਵਾਦ।